ਤਾਂ ਇੱਥੋਂ ਤੁਸੀਂ ਬੱਸ ਬੁੱਕ ਕਰ ਸਕਦੇ ਹੋ। ਬੱਸਾਂ ਦੇ ਦੋ ਟਾਈਮ ਨੇ, ਡਾਇਰੈਕਟ ਬੱਸਾਂ ਜਾਂਦੀਆਂ ਨੇ। ਚਲੋ ਜਾ ਰਹੇ ਹਾਂ। ਟੇਕ ਅ ਪਿਕਚਰ। ਆਪ ਕਿੱਥੇ ਹੋ? ਗੁੱਡ ਹੈ। ਇਹਨੂੰ ਕਹਿੰਦੇ ਨੇ ਕੜੂਚਾ ਬਾਜ਼ਾਰ। ਤਾਰਕੀ ਦੇ ਏਅਰਪੋਰਟ ਤੇ ਪਹੁੰਚ ਚੁੱਕੇ ਬਾਬੇ ਉਹ। ਤਾਂ ਠੀਕ ਹੈ, ਤੁਰਕੀ ਬਾਬੇ ਜਿੱਦਾਂ ਦਾ ਲੋਕ ਕਹਿੰਦੇ ਨੇ ਵੀ ਬੜਾ ਅਸਰ ਹੈ, ਉਹ ਗੱਲਬਾਤ ਹੈ ਨਹੀਂ ਵੀ ਇੰਨਾ ਅਸਰ ਹੋ। ਠੀਕ ਹੈ ਬਾਬਾ, ਹਾਏ ਨਾ ਗਿਆ, ਕੋਈ ਨਾ ਕੁਛ ਨਹੀਂ ਹੁੰਦਾ, ਸਾਡਾ ਤਾਂ ਜੀ ਕੁਛ ਹੋ। दोस्तों, मैं आपको अपने रिवेलेशन लकी जट के बारे में बताना चाहता हूं, जहां पे आप रोज 100K रुपीज तक कमा सकते हो। सबसे इम्पोर्टेंट बात, बड़े एक्स को पकड़ना है। अब मैं आपको दिखाऊंगा ये कैसे काम करता है। चलो पैसे लो दोस्तों। हाँ, मेरे पास रुपए हैं। मैं आमतौर पर पेटीएम से ही पैसे निकालता हूँ। लिंक पर क्लिक करें और अभी कमाई शुरू करें। रजिस्ट्रेशन के लिए केवल 100 स्पॉट ही बचे हैं। अपनी जीत को 150K रुपीज़ तक बढ़ाने के लिए मेरा पर्सनल प्रमोशन PROD1 को यूज़ करें। आप मेरे फ्रेंड को टेलीग्राम पे भी लिख सकते हैं, वो आपको पहला पैसा कमाने में आपकी मदद करेगा। ਮਿਲ ਗਏ 2000 ਰੁਪਏ ਬਾਬੇ। ਉਹ ਇਹ ਆ ਬਾਬੇ, ਉਹ ਤੁਰਕੀ ਦਾ ਏਅਰਪੋਰਟ। ਹਾਂ, ਇਸਤਾਨਬੁਲ ਦਾ। ਬਾਬੇ ਉਹ ਅਸੀਂ ਪਹੁੰਚ ਚੁੱਕੇ ਹਾਂ ਤੁਰਕੀ। ਤੁਰਕੀ ਪਹੁੰਚ ਚੁੱਕੇ ਹਾਂ ਇਸਤਾਨਬੁਲ। ਇਹ ਇਸਤਾਨਬੁਲ ਦਾ ਏਅਰਪੋਰਟ ਆ ਬਾਬੇ ਉਹ। जो तुम एयरपोर्ट से उतर गए उस तो बाद की करना है वो मैं दस दाँ जी। बाबे इस्तानबुल पहुँच चुके हैं, तारकी दे एयरपोर्ट से पहुँच चुके बाबे। तो अपने जे इधर करंसी है, नाम है लीरा। अपने इंडिया के 4 रुपये कोई 4.5 रुपये के हिसाब नाल है। 4.5 रुपये इधर एक लीरा बनता। तो जो एयरपोर्ट तो उतर गए तो बस लेनी है। बस तुम मैं दिखा बाबे, जो उतर गए तुम मैं दिखा। तो सामने बाबे बस दियाँ टिकटा मिल दियाँ ने। ठीक है, तुसी अपने की करना है, जिहड़ी तुहाडी लोकेशन हैगी आ बसा जांदियां ने। तुहाडे होटल की लोकेशन वो इन्हां नूं दिखा देनी है, होटल की लोकेशन दिखा देनी है। उस तो बाद तुहानूं दस देंगे भी किन्ने नंबर बस जाऊगी। ठीक है, इन्हां नूं होटल की लोकेशन असीं दिखा के ते बस मिल गई। जिवें आह लोकेशन आने सारियां सारियां, तो साडी बस हुण 12 नंबर पर है। ये 67 लीरा च जाऊगी, मन के चलो इंडिया के 278 रुपये च जाऊगी। तो हम साढ़े बाकी बंदे उधर बैठे थोड़ा बंद मिलाने। तो बाबे अलग अलग काउंटर से बसा खड़ जाए, थोड़ा दस देंगे भी किन्ने नंबर से बस चढ़ना। जिमें 7 नंबर है वो अगे 8 नंबर है, 9 नंबर, 10 नंबर, 12 नंबर। तो तरकी के घूमने वाली जगह 3-4 ने पूरी सर, इस्तानबुल, अंकारा, कैपेडोशिया। पता नहीं नाम सही है, पता नहीं गलत है। जो बुलबुले उड़ते हैं वो भी दिखावे थोन। तो मेरा है 8 दिन का ट्रिप है, 8-9 दिन का। तो मैं कल्ला ही आया सी, बाकी अपने पंजाबी भाई मिल गए सोनू, उन्होंने भी मिला। मैं आए थे, मैं कल्ला ना रह जा। हूँ अभी 4 जने हो गए, हम साडा जी लग्या रहना। साडी जिहड़ी बस है वो 12 नंबर काउंटर ते होनी है। ओ सीगा सामने 12 नंबर काउंटर, उत्थे बंदे बैठे ने साडे 12 नंबर। चलो बाबे, वो 3 बंदे मिल गए सी। एक तो आडा यार बेली संगरूर तो, कैसे हो फिर? ठीक है। तो एक साढ़े भाजी ये ने जिन्हें तुम तरकी का बीजा अप्लाई करा सी, ये करनाल तो ने, हरियाणे तो। हो की हाल ने भाई जी? वधिया जी, वधिया। वीज़ा की इनफॉर्मेशन लैन लई ब्लूबर्ड ट्रिवल नूं सबसक्राइब कर सकते हो।
ਤੇ ਵਲੌਗ ਵੇਖਣੇ ਹੋਣ ਤਾਂ ਸਾਡੇ ਭਾਅ ਜੀ DXX ਦੇ ਵਲੌਗ ਵੇਖੋ, ਵਲੌਗ ਬਹੁਤ ਵਧੀਆ ਨੇ ਇਹਨਾਂ ਦੇ। ਤੇ ਵੀਜ਼ਾ ਦੀ ਇਨਫੋਰਮੇਸ਼ਨ ਚਾਹੀਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਚੈਨਲ ਦਾ ਲਿੰਕ ਭਾਅ ਜੀ ਨੂੰ ਕਹਿ ਦਾਂਗੇ। ਹਾਂਜੀ ਹਾਂ ਜ਼ਰੂਰ ਪਾਵਾਂਗੇ, ਇਹਨਾਂ ਦਾ ਯੂਟਿਊਬ ਚੈਨਲ ਹੈ ਜੀ, ਉੱਥੇ ਸਾਰੀ ਇਨਫੋਰਮੇਸ਼ਨ ਦਿੰਦੇ ਨੇ ਤੁਰਕੀ ਬਾਰੇ, ਹੋਰ ਵੀ ਕਿਹੜੀ ਕੰਟਰੀਆਂ ਦਾ ਵੀਜ਼ਾ ਲਵਾਉਣਾ ਹੋਵੇ, ਸ਼ੈਂਗਨ ਦਾ, ਆਸਟ੍ਰੇਲੀਆ ਦਾ, ਕੈਨੇਡਾ ਦਾ, ਤੁਹਾਨੂੰ ਬਹੁਤ ਵਧੀਆ ਇਨਫੋਰਮੇਸ਼ਨ ਉੱਥੇ ਮਿਲੇਗੀ। ਤੇ ਅਸੀਂ ਚਾਰ ਜਾਣੇ ਆ, ਅਸੀਂ ਚੱਲੇ ਹਾਂ, ਚਾਰੇ ਇਕੱਠੇ ਚੱਲੇ ਹਾਂ ਜੀ। ਤੇ ਇੱਕ ਬਾਬੇ ਆ ਸੀ ਸਾਡਾ ਯਾਰ ਬੇਲੀ, ਐਂ ਹੋ ਰਿਹਾ ਠੀਕ ਆ, ਚਾਰ ਜਾਣੇ ਇਕੱਠੇ ਹੋ ਗਏ, ਹੁਣ ਸਾਡਾ ਚਾਰਾਂ ਦਾ ਜੀ ਲੱਗਿਆ ਰਹਿਣਾ। ਤੇ ਹੁਣ ਆਹ ਬਾਬੇ ਬੱਸਾਂ 'ਤੇ, ਆਹ ਬੱਸ 'ਤੇ ਚੱਲੇ ਹਾਂ ਅਸੀਂ, ਇਹ ਚੱਲੀ ਹੈਗੀ ਅਲੱਗ ਅਲੱਗ ਕਾਊਂਟਰ 'ਤੇ ਅਲੱਗ ਅਲੱਗ ਬੱਸਾਂ ਖੜ੍ਹਦੀਆਂ ਨੇਗੀਆਂ। ਅਤੇ ਹੁਣ ਸਾਡਾ ਸਮਾਨ ਧਰ ਕੇ ਅੱਗੇ ਦੀ ਲੋਕੇਸ਼ਨ ਤੁਹਾਨੂੰ ਅੱਗੇ ਚੱਲ ਕੇ ਦਿਖਾਉਣਾ। ਬਾਬੇ ਉਹ ਵੇਰਵਾਲ ਵਾਲੇ ਡਿੱਬੇ ਆ ਗਏ, ਮੱਚੇ ਜਿਹੇ ਡਿੱਬੇ ਪਏ ਨੇ, ਮਤਲਬ ਇੱਧਰ ਮੀਂਹ ਮੂੰਹ ਪਾਏ ਨਹੀਂ, ਹੈ ਨਾ ਬਾਬੇ, ਉਹ ਮੈਂ ਮੀਂਹ ਮੂੰਹ ਪਾਏ ਨਹੀਂ ਇੱਧਰ, ਹੈ ਨਾ, ਮੰਦਾ ਹਾਲ ਹੀ ਇੱਧਰ ਵੀ, ਕਦੇ ਕਦੇ ਆਉਂਦੀ ਹਰਿਆਲੀ। ਔਰ ਉਹੀ ਵੀ ਆ ਮਾਣਾ ਬਾਬੇ, ਉਹ 50 ਕਿਲੋਮੀਟਰ ਤੱਕ ਕੁਝ ਨਹੀਂ ਹੈਗਾ, ਜੰਗਲ ਹੀ ਜੰਗਲ ਨੇ, ਜੰਗਲ ਵੀ ਆਦਮ ਮਚੇ ਜੇ ਨੇ। ਉਹ ਲੱਗਿਆ ਹੋਇਆ ਤੁਰਕੀ ਦਾ ਝੰਡਾ, ਬਾਬਿਓ ਇਸਤਾਨਬੁਲ ਦਾ ਬਾਬਿਓ ਸ਼ਹਿਰ ਆ, ਬੜਾ ਹੀ ਭੀੜ ਭੜੱਕਾ ਤੁਹਾਨੂੰ ਦਿਖਾਉਣੇ, ਬਾਬਿਓ ਖਾਣ ਪੀਣ ਵਾਲੀਆਂ ਚੀਜ਼ਾਂ ਦਿਖਾਉਣਾ ਤੁਹਾਨੂੰ। ਚੱਲਦਾ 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 ਬਾਬਿਓ, ਚੱਲਦਾ ਚੱਲਦਾ ਚੱਲਦਾ, ਜਾਓ ਮਾਪਿਓ ਡਿੱਗਦੀਆਂ ਨੇ ਲਾਲਾ, ਲਾਲਾ ਡਿੱਗਦੀਆਂ ਨੇ, ਬਾਬਾ ਜਿੰਨਾ ਜਿੰਨਾ ਮੱਚ ਜਾਂਦਾ ਉਹਨਾਂ ਨਾਲ ਲਾਹ ਦਿੰਦੇ ਨੇ ਬਾਬਾ, ਤਾਜ਼ਾ ਜਮਾ ਬਣਾ ਕੇ ਖਵਾਉਂਦੇ ਨੇ। ਬਾਬੇ ਉਹ ਮੈਟਰੋ ਆਉਣ ਵਾਲੀ ਆ ਥੋੜ੍ਹੇ ਟਾਈਮ ਤੱਕ, ਹੋਰ ਗੱਲਾਂ ਦੀਆਂ ਗੱਲਾਂ ਤੁਹਾਨੂੰ ਇੱਥੇ ਬੀੜੀਆਂ ਦੇ ਟੁੰਡ ਵਾਲੇ ਮਿਲਣਗੇ ਬਾਬੇ, ਉਹ ਵਾਲੇ ਟੁੰਡ ਮਿਲਣਗੇ, ਗਰਦ ਹੀ ਉਠਾ ਦਿੰਦੇ ਨੇ ਬਾਬੇ, ਗਰਦ ਬਾਬਿਓ। ਇਸਤਾਨਬੁਲ ਦੇ ਵਿੱਚ ਮਸਜਿਦਾਂ ਬਹੁਤ ਸੋਹਣੀਆਂ ਸੋਹਣੀਆਂ ਨੇ, ਪੁਰਾਣੀਆਂ ਮਸਜਿਦਾਂ ਨੇ। ਅਤੇ ਇਸਤਾਨਬੁਲ ਆ ਜਿਹੜਾ ਮੁਸਲਿਮ ਕੰਟਰੀ ਆ, ਇਹ ਵਿਊ ਹੈ ਸੋਹਣਾ ਬਾਬੇ, ਵੀਡੀਓ ਦੇਖ ਲੈਣਾ ਮੈਂ। ਹੁਣੀ ਗੱਲ ਮੈਂ ਮੁੜਦੇ ਤਾਂ ਨਹੀਂ ਰਹਾ ਜੀ, ਗੱਗੇ ਨੂੰ ਆਉਣਾ, ਗੱਗਾ ਗੱਗਾ ਗਲੀਚੇ ਗਲੀਚੇ ਬਾਬੇ ਵਾਲੇ ਬਣਦੇ ਨੇ ਇੱਥੇ ਬਹੁਤ। ਯੈਸ ਇੱਦਾਂ ਕਰ, ਬਾਬਿਓ ਫਸਟ ਕਾਪੀ ਇੱਥੋਂ ਬਣਦੀ ਹੈ, ਕੁੜੀਆਂ ਦਾ ਕੁੱਲ ਸਮਾਨ ਮਿਲਦਾ ਇੱਥੋਂ, ਇਹਨੂੰ ਕਹਿੰਦੇ ਨੇ ਘੜੂਚਾ ਬਾਜ਼ਾਰ, ਘੜੂਚਾ ਬਾਜ਼ਾਰ ਆ ਬਾਬੇ। ਮਿਠਾਈਆਂ ਦੇਖ ਲਓ, ਡੁਪਲੀਕੇਟ ਮਿਠਾਈਆਂ ਨੇ ਸਾਰੀਆਂ,
ਆ ਦੇਖੋ ਬਾਬਿਓ ਤੁਰਕੀ ਦਾ ਝੰਡਾ ਲਾਹੜਾ ਤਰਾ ਯਾਰ ਪਾਈ ਡਰੈਸ ਫੋਨ ਤੇ ਲੱਗਿਆ ਹੋਇਆ ਮੈਂ ਤਾਂ ਇੱਕ ਪਿਕਚਰ ਆਪ ਕਿਸੇ ਹੋ ਗੁੱਡ ਹੈ ਚਲੋ ਪਿਕਚਰ ਲੈ ਲਓ ਅੱਛਾ ਜੀ ਬਾਬੇ ਉਹ ਹਿੰਦੀ ਵੀ ਬੋਲਦਾ ਤਾਂ ਇਹ ਸਿਰਾ ਕਰਾਉਂਦਾ ਬਾਬੇ ਆ ਕੀ ਆ ਬਾਬੇ ਸਾਬਣਾ ਨੇ ਕਿ ਖਾਣਾ ਨਹੀਂ ਨੇ ਹੈ ਸਾਬਣਾ ਨੇ ਆਲਾ ਬੇਬੇ ਪਰਸ ਪਰਸ ਪਏ ਨੇ ਪਰਸ ਗੱਗਾ ਗਲੀਚੇ ਵਾਲੇ ਪੰਤੇ ਨੇ ਬਾਈ ਗਲੀਚੇ ਦਾ ਸਰਾ ਸਰਾ ਹੀ ਪਏ ਨੇ ਕਲਕਰ ਭਾਰ ਵਾਲਾ ਹੋ ਜਾਣੀ ਮੈਂ ਗਲੀਚਾ ਜਿਹਾ ਇਕੱਲੇ ਕੇ ਜਾਣਾ ਸੀ ਯਾਰ ਵਜਨ ਵੱਧ ਜੂਗਾ ਹਾਂ ਬੈਗ ਦਾ ਵੇਟ ਵੱਧ ਜੂ ਪੈਂਦਾ ਹੈ ਸਿਰਿਆ ਜੀ ਆ ਯਾਰ ਖਾਣ ਵਾਲੇ ਨਹੀਂ ਕੋਈ ਨੇ ਆਹ ਖਾਵਾਂਗੇ ਆਪਾਂ ਇਹਨੂੰ ਬਾਬਿਓ ਅੰਗਰੇਜ਼ਾਂ ਵੇਲੇ ਦੀ ਕੋਠੀ ਆ ਬਾਬਿਓ ਬਾਬਿਓ ਤੁਰਕੀ ਵਾਲਿਆਂ ਕੋਲ ਰੁਪਈਏ ਮੁੱਕ ਕੇ ਲੈਂਟਰ ਵਿਚਾਲੇ ਰਹਿ ਗਿਆ ਨੰਘ ਜਾ ਹਾਏ ਨੰਘ ਜਾ ਕੋਈ ਨਾ ਕੁਛ ਨਹੀਂ ਹੁੰਦਾ ਸਾਡਾ ਤਾਂ ਜੀ ਖੁਸ਼ ਇਹ ਆ ਬਾਬਿਓ ਇਸਤਾਨਬੁਲ ਦਾ ਤਕਸਿਮ ਸਕੇਅਰ ਤਕਸਿਮ ਸਕੇਅਰ ਵਾਕਿੰਗ ਸਟਰੀਟ ਬਾਬਿਓ ਇਹ ਚੋਰਾਂ ਵਾਲੀ ਗਲੀ ਆ ਇੱਥੇ ਇੰਨੀ ਚੋਰਾਂ ਦੀ ਹੱਥ ਦੀ ਸਫਾਈ ਹੈ ਤੁਹਾਨੂੰ ਤੁਰੇ ਜਾਂਦੇ ਕਹਿਣਗੇ ਆਹ ਲੈ ਲਓ ਆਹ ਲੈ ਲਓ ਆਹ ਲੈ ਲਓ ਐਂ ਨਹੀਂ ਪਤਾ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਤੁਹਾਡਾ ਕੀ ਕੱਢ ਕੇ ਲੈ ਜਾਣਾ ਇੱਥੇ ਬਹੁਤ ਭੀੜ ਭੜੱਕਾ ਹੈ ਇੱਥੇ ਕਿਸੇ ਦੀ ਵੀ ਕਹਿਣ 'ਤੇ ਇੱਧਰ ਉੱਧਰ ਨਹੀਂ ਜਾਣਾ ਨਾ ਕਿਸੇ ਮਸਾਜ ਸੈਂਟਰ ਨਾ ਕਿਸੇ ਹੋਰ ਪਾਸੇ ਅਤੇ ਨਾ ਹੀ ਕਿਸੇ ਨਾਲ ਫਾਲਤੂ ਗੱਲਬਾਤ ਕਰਨੀ ਉਹਦਾ ਸਿੱਧਾ ਤੁਰਦੇ ਜਾਓ ਆਪਦਾ ਦੇਖਦੇ ਜਾਓ ਇੱਥੇ ਬਹੁਤ ਲੁਟੇਰੇ ਵਿੱਚ ਹੀ ਤੁਰੇ ਫਿਰਦੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਆਣੀ ਤਾਂ ਤੁਹਾਡਾ ਕੀ ਕੱਢ ਕੇ ਲੈ ਜਾਣਾ ਹੱਥ ਦੀ ਸਫਾਈ ਬਹੁਤ ਹੈ ਇਹ ਖਾਸ ਕਰਕੇ ਇਹਨਾਂ ਦੀ ਖਾਸ ਹੈ ਇੱਥੇ ਯਾ ਕੀ ਆ ਭੈਣ ਦੀ ਲੌੜਾ ਰਹਿਣਾ ਘੰਟਾ ਹੋਇਆ ਭਗਾਈ ਮਾਰਦੀ ਇਹਦਾ ਕੋਈ ਕੁੱਪਾ ਨਹੀਂ ਲੈਂਦਾ ਹੈਗਾ ਕੁੱਪਾ ਲਓ ਕਿ ਇਹਦੇ ਲੰਡ ਦੇ ਕਿਸਾ ਤੂੰ ਕਿਤੇ ਬੁੰਡ ਦੇ ਕਿਸਾ ਤੂੰ ਭੈਣ ਦੇ ਰਾਹੀਂ ਕਰੀ ਲੈ ਤੀਵੀਂ ਮੈਂ ਗੋਹੇ ਆਡਣਾ ਜਿਹਦਾ ਭੈਣ ਦੀ ਸਲਗਮ ਲੈਣਾ ਮੇਰੇ ਸਾਲੇ ਚੋਰ ਨੇ ਭੈਣ ਚੋਰ ਤੋਰ ਚੋਰ ਸਥਾਨ ਬੋਲਾ ਥੈਂਕੂ ਭੈਣ ਚੋਰ ਬਾਬਿਓ ਇਹ ਆ ਸਾਡਾ ਇਸਤਾਨਬੁਲ ਦਾ ਹੋਟਲ ਬਾਬਿਓ ਬਾਬਿਓ ਹੋਟਲ ਬਾਬੇ ਫੋਟੋ ਜੀ ਦਾ ਬਾਹਲਾ ਵੱਡਾ ਦਿਖਾ ਸੀ ਕਮਰਾ ਬਾਹਲਾ ਵੱਡਾ ਔਨਲਾਈਨ ਜਦੋਂ ਬੁੱਕ ਕਰਿਆ ਸੀ ਬਾਬੇ ਪਰ ਹੈਗਾ ਨਿੱਕਾ ਜੀ ਬਾਬੇ ਨਿੱਕਾ ਜਿਹਾ ਸਾਡਾ ਕਮਰਾ ਦੇਖ ਲੈ ਸਾਨੂੰ ਕਹਿੰਦੇ ਐਂ ਬੈਡ ਆ ਉੱਥੇ ਐਂ ਆ ਲੈ ਐਡਾ ਕਮਰਾ ਦੋ ਬੰਦਿਆਂ ਨੂੰ ਦੇ ਲੈ ਨਿੱਕ ਨਿੱਕਾ ਜਿਹਾ ਬਾਬਿਓ ਬਾਥਰੂਮ ਹੈ ਲੈ ਮੇਰੇ ਸਾਲ ਨੇ ਕੋਈ ਕੋਲਗੇਟ ਨਹੀਂ ਦਿੱਤਾ ਕੁਛ ਨਹੀਂ ਦਿੱਤਾ ਆਹ ਨਿੱਕਾ ਜਿਹਾ ਬਾਥਰੂਮ ਹੈ ਪਤੰਗ ਬੰਦਾ ਦੱਸ ਕਿੱਥੋਂ ਨਾਲ ਬੋਏ 'ਚ ਚੱਲੀਏ ਬਾਬੇ ਫਿਰ ਬਾਬੇ ਉਹ ਤੁਰਕੀ ਵਾਲੀ ਕੌਫੀ ਪੀ ਕੇ ਦੇਖ ਰਿਹਾ ਬਾਬੇ ਉਹ ਬੰਦਾ ਕਹਿੰਦਾ ਹਟਦਾ ਨਹੀਂ ਕਹਿੰਦਾ ਕੌਫੀ ਪੀਣੀ ਆ ਮੈਂ ਚੱਲ ਭਾਈ ਪੀ ਲੈਂਦੇ ਹਾਂ ਦੇਖਦੇ ਹਾਂ ਪੀ ਕੇ ਦੱਸਦੇ ਹਾਂ ਕਿਸੇ ਚਿਹਰਾ ਕਿ ਵਧੀਆ ਦਿਲ ਜਿਹਾ ਬਣਾ ਤਾ ਤੇਰੇ ਵਾਲਾ ਤਾਂ ਲੱਸੀ ਚ ਭੁੱਲਦਾ ਹੁੰਦਾ ਬਾਬੇ ਬਾਬਿਓ ਹੁਣ ਅਸੀਂ ਖੜੇ ਹਾਂ ਬਾਬੇ ਇਸਤਾਨਬੁਲ ਤੁਰਕੀ ਇਹ ਆ ਬਾਬੇ ਇਸਤਾਨਬੁਲ ਦੇਖ ਲਓ ਉਹ ਪਿੱਛੇ ਮਸਜਿਦ ਆ ਗਈ ਬਹੁਤ ਜ਼ਿਆਦਾ ਫਿਲਮਾਂ ਦੇ ਵਿੱਚ ਵੈਬ ਸੀਰੀਜ਼ ਦੇ ਵਿੱਚ ਇੱਥੇ ਸ਼ੂਟ ਹੁੰਦਾ ਅਤੇ ਜੇਮਸ ਬੌਂਡ ਦੀਆਂ ਵੀ ਕਈ ਫਿਲਮਾਂ ਦੇ ਵਿੱਚ ਇਸ ਕਈ ਸੀਨ ਆਏ ਹੋਏ ਨੇ ਇੱਥੇ ਅਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਕਿ ਜਿੱਦਾਂ ਦਾ ਕਹਿੰਦੇ ਨੇ ਵੀ ਤੁਰਕੀ ਜੇ ਫੋਟੋ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸੋਹਣਾ ਲੱਗਦਾ ਹੁਣ ਪਰ ਰੀਲ ਦੇ ਵਿੱਚ ਇੰਨਾ ਸੋਹਣਾ ਹੈ ਨਹੀਂ ਗਾ ਠੀਕ ਹੈ ਫੋਟੋ ਵੀਡੀਓ ਦੇ ਵਿੱਚ ਐਂ ਲੱਗਦਾ ਵੀ ਸਰੀ ਹੈ ਪਰ ਐਡੀ ਗੱਲਬਾਤ ਹੀ ਨਹੀਂ ਕਿ ਪੁਰਾਣੀਆਂ ਬਿਲਡਿੰਗਾਂ ਨੇ ਇੱਥੇ ਠੀਕ ਹੈ ਪੁਰਾਣੀਆਂ ਬਿਲਡਿੰਗਾਂ ਨੂੰ ਵੀ ਮੋਡੀਫਾਈ ਕਰਿਆ ਉੱਚਾ ਨੀਵਾਂ ਸ਼ਹਿਰ ਹੈਗਾ
ਅਤੇ ਨੰਬਰ ਦੂਸਰੀ 'ਤੇ ਗੱਲ ਆਉਂਦੀ ਹੈ ਇੱਥੋਂ ਦੇ ਲੋਕਾਂ ਬਾਰੇ। ਬਾਬੇ ਤੁਰਕੀ ਦੇ ਲੋਕ ਬਾਬੇ ਬਾਹਰਲੇ ਟੂਰਿਸਟਾਂ ਨੂੰ ਬਹੁਤ ਘੱਟ ਪਸੰਦ ਕਰਦੇ ਨੇ, ਗੋਰਿਆਂ ਨੂੰ ਵੀ ਨਹੀਂ ਪਸੰਦ ਕਰਦੇ। ਜੇ ਪਹਿਲੀ ਗੱਲ ਤਾਂ ਇੱਥੇ ਦੇ ਲੋਕਾਂ ਨੂੰ ਇੰਗਲਿਸ਼ ਬਹੁਤ ਘੱਟ ਆਉਂਦੀ ਹੈ, ਬਹੁਤ ਜ਼ਿਆਦਾ। ਜੇ ਤੁਸੀਂ ਕੁਛ ਕੁਐਸਚਨ ਪੁੱਛੋਗੇ, ਕਿਉਂਕਿ ਆਪਾਂ ਸਾਰੀਆਂ ਗੱਲਾਂ ਬਾਬੇ ਉਹ ਗੂਗਲ ਮੈਪ 'ਤੇ ਨਹੀਂ ਗੱਲਾਂ ਕਰ ਸਕਦੇ ਹੁੰਦੇ, ਸਰਚ ਕਰਕੇ ਕੁਛ ਨਾ ਕੁਛ ਪੁੱਛਣਾ ਪੈਂਦਾ ਇੱਥੇ। ਤਾਂ ਇੱਥੇ ਤੁਸੀਂ ਗੱਲ ਕਰੋਗੇ ਤਾਂ ਬਾਬੇ ਤੁਹਾਨੂੰ ਕੋਈ ਵੀ ਲੋਕ ਕੋਈ ਚੀਜ਼ ਨਹੀਂ ਦੱਸੂਗਾ, ਠੀਕ ਹੈ। ਹੋਰ ਤਾਂ ਹੋਰ ਇੱਥੋਂ ਦੀ ਪੁਲਿਸ ਵੀ ਨਹੀਂ ਤੁਹਾਨੂੰ ਕੋਈ ਦੱਸੂਗੀ। ਜੇ ਇੱਥੇ ਕਿਸੇ ਨੂੰ ਇੰਗਲਿਸ਼ ਆਉਂਦੀ ਵੀ ਹੈ ਤਾਂ ਬਾਬੇ ਉਹ ਵੀ ਬੰਦਾ ਤੁਹਾਨੂੰ ਦੱਸੂਗਾ ਨਹੀਂ ਹੈਗਾ ਵੀ ਆਹ ਚੀਜ਼ ਇੱਧਰ ਹੈ ਜਾਂ ਇੱਧਰ ਹੈ। ਅਤੇ ਨੰਬਰ ਦੂਸਰੇ, ਜੇ ਤੁਹਾਡਾ ਪਰਸ, ਪਾਸਪੋਰਟ ਕੋਈ ਵੀ ਚੀਜ਼ ਚੋਰੀ ਹੁੰਦੀ ਹੈ, ਚੋਰ ਹੈਗੇ ਵੀ ਨਹੀਂ ਇੱਥੇ, ਕਿਉਂਕਿ ਪਰਸ ਆਪਦਾ ਬਚਾ ਕੇ ਰੱਖੋ। ਜੇ ਪਰਸ ਚੋਰੀ ਵੀ ਹੁੰਦਾ ਤੁਸੀਂ ਪੁਲਿਸ ਕੋਲ ਕੰਪਲੇਂਟ ਕਰਨ ਜਾਓਗੇ ਤਾਂ ਬਾਬੇ ਪੁਲਿਸ ਤੁਹਾਨੂੰ ਕਹੂਗੀ ਵੀ ਸਾਡੇ ਨਾਲ ਇੰਗਲਿਸ਼ 'ਚ ਗੱਲ ਨਾ ਕਰੋ, ਸਾਡੇ ਨਾਲ ਤੁਰਕਿਸ਼ ਭਾਸ਼ਾ 'ਚ ਗੱਲ ਕਰੋ। ਹੁਣ ਤੁਰਕੀ ਭਾਸ਼ਾ ਆਪਾਂ ਨੂੰ ਕਿੱਥੇ ਆਉਂਦੀ ਹੈ ਬਾਬੇ? ਜਾਂ ਕਹਿਣਗੇ ਟਰਾਂਸਲੇਟਰ ਲੈ ਕੇ ਆਉ, ਨਾ ਇੱਥੇ ਫਿਰ ਸ਼ਦੀਦ ਕਿਸੇ ਬੰਦੇ ਨੂੰ ਟਰਾਂਸਲੇਟਰ ਮਿਲਦਾ। ਤਾਂ ਹੋਰ ਇਹ ਜਿਵੇਂ ਇੱਥੇ ਟੂਰਿਸਟ ਬਹੁਤ ਲੋਕ ਆਉਂਦੇ ਨੇ ਇੱਥੇ ਇਸਤਾਨਬੁਲ, ਅਤੇ ਇੱਥੇ ਦੀ ਪੁਲਿਸ ਨੂੰ ਤਾਂ ਇੱਕ ਬੰਦਾ ਤਾਂ ਚਾਹੀਦਾ ਵੀ ਟਰਾਂਸਲੇਟਰ ਰੱਖਿਆ ਹੋਵੇ ਜਿਹੜਾ ਇੰਗਲਿਸ਼ 'ਚ ਬੰਦਾ ਗੱਲ ਕਰਕੇ ਕੋਈ ਸਲਿਊਸ਼ਨ ਕਰ ਸਕੇ। ਨਾ, ਅਤੇ ਫੁੱਦੂ ਜੀ ਪੁਲਿਸ ਇੱਥੋਂ ਦੀ। ਜੇ ਤੁਹਾਡਾ ਕੋਈ ਚੀਜ਼ ਚੋਰੀ ਵੀ ਹੋ ਗਈ ਪਹਿਲਾਂ ਤਾਂ ਤੁਹਾਨੂੰ ਬਾਬੇ 2 ਦਿਨ ਤੁਹਾਨੂੰ ਟਰਾਂਸਲੇਟਰ ਲੱਭਣ 'ਤੇ ਲੱਗ ਜਾਣਗੇ, ਟਰਾਂਸਲੇਟਰ ਨਹੀਂ ਮਿਲਦਾ ਹੈਗਾ। ਅਤੇ ਬਹੁਤ ਲੋਕ ਇੱਥੇ ਉਹਦੇ ਦੇਖੇ ਨੇ ਅਤੇ ਆਪਣੇ ਪੰਜਾਬੀ ਇੱਕ ਦੋ ਮਿਲੇ ਨੇ, ਉਹਨਾਂ ਨੇ ਸਾਨੂੰ ਦੱਸੀਆਂ ਸਾਰੀਆਂ ਗੱਲਾਂ ਬਾਤਾਂ ਇੱਦਾਂ ਦੀਆਂ। ਬਾਕੀ ਖਾਣ ਪੀਣ ਵਾਲਾ ਚੀਜ਼ਾਂ ਠੀਕ ਠਾਕ ਨੇ, ਵਧੀਆ। ਆਪਣਾ ਇੰਡੀਅਨ ਫੂਡ ਵੀ ਹੈਗਾ ਜ਼ਿਆਦਾਤਰ ਇੱਥੇ, ਨੌਨ ਵੈਜ ਹੀ ਨੇ, ਮੁਸਲਿਮ ਕੰਟਰੀ ਆ ਇਹ। ਬਾਬੇ ਉਹ ਇਹ ਆ ਮੈਟਰੋ ਸਟੇਸ਼ਨ, ਇੱਥੇ ਬਾਬੇ ਮੈਟਰੋ ਕਾਰਡ ਬਣਦਾ, ਤੁਸੀਂ ਆਪਦਾ ਲੀਰਾ ਪਾ ਕੇ ਇਹਦੇ ਵਿੱਚ ਆਪਣਾ ਉਹ ਬਣਾ ਸਕਦੇ ਹੋ ਕਾਰਡ। ਤੁਹਾਨੂੰ ਦਿਖਾਉਣਾ, ਠੀਕ ਹੈ ਬਾਬੇ? ਉਹ ਬਾਬੇ ਲੈ ਕੇ ਕਾਰਡ, ਮੈਟਰੋ ਕਾਰਡ ਲੈ ਕੇ ਮੇਰੇ ਕੋਲ। ਬੈਲੈਂਸ ਵੀ ਚੈੱਕ ਕਰਨਾ ਸੀ ਆਪਾਂ ਨੇ। ਆਹ ਸੀਗਾ ਬਾਬੇ ਮੈਟਰੋ ਕਾਰਡ, ਇਹ ਬਣਦਾ ਗਾ, ਇਹ 50 ਲੀਰਾ ਦਾ ਬਣਦਾ ਗਾ ਅਤੇ 100 ਲੀਰਾ ਸੀ ਇਹਦੇ ਵਿੱਚ ਪਵਾ ਲਿਆ। ਹਾਂ, ਬਣ ਕੇ 50 ਲੀਰਾ ਇੱਧਰਲੀ ਭਾਸ਼ਾ 'ਚ ਦੱਸਦੇ ਨੇ ਆਪਾਂ। ਹਾਂ, ਅਤੇ ਇੱਦਾਂ ਬਾਬੇ ਇਹਦੇ ਨੋਟ ਵਿੱਚ ਪਾਉਣਾ ਪੈਂਦਾ ਅਤੇ ਇੱਦਾਂ ਰਿਚਾਰਜ ਹੋ ਜਾਂਦਾ। ਇਹ 'ਚ ਆਪਾਂ ਸਾਰੀਆਂ ਭਾਸ਼ਾ ਸਿਲੈਕਟ ਕਰ ਸਕਦੇ ਹਾਂ। ਬੈਲੈਂਸ ਚੈੱਕ ਕਰੀ, ਬੈਲੈਂਸ ਆਪਣਾ ਕਿੰਨਾ ਰਹੇਗਾ? 5 ਸਾ ਬਾਬੇ, ਕਿਹੜੀ ਮਰਜ਼ੀ ਆਪਾਂ ਚੇਂਜ ਕਰ ਸਕਦੇ ਹਾਂ। ਇਹ ਕਰ ਲਾ ਇੰਗਲਿਸ਼, ਮੈਂ ਠੀਕ ਆ। ਕਿੰਨੇ ਰਹਿ ਗਏ? 50 ਲੀਰਾ ਨਾ, 50 ਲੀਰਾ ਰਹਿ ਗਏ ਬਾਬੇ। ਆ ਗਈ ਬਾਬੇ ਉਹ ਮੈਟਰੋ ਆ ਗਈ। ਬਾਬੇ ਉਹ ਨਾ ਇੱਥੇ ਇੰਗਲਿਸ਼ ਚੱਲਦੀ ਆ ਨਾ ਹਿੰਦੀ, ਓਨਲੀ ਓਨ ਤੁਰਕਿਸ਼ ਭਾਸ਼ਾ। ਬਾਬੇ ਉਹ ਕੋਈ ਨਹੀਂ ਤੁਹਾਨੂੰ ਦੱਸਦਾ ਕਿੱਧਰ ਜਾਣਾ ਕੀ ਨਾ। ਭਾਸ਼ਾ ਦੀ ਸਭ ਤੋਂ ਵੱਡੀ ਦਿੱਕਤ ਹੈ, ਬਸ ਉਹਨੂੰ ਮੈਪ 'ਤੇ ਸਾਰੀ ਜਾਣਾ ਪੈਣਾ ਇੱਧਰ ਉੱਧਰ, ਸਭ ਤੋਂ ਗਾਂਡੂ ਕੰਮ ਇਹ ਆ ਬਾਬੇ ਉਹ। ਦੇਖ ਲਓ ਬਾਬੇ ਉਹ ਇੱਦਾਂ ਦੇ ਲੋਕ ਨੇ। ਬਾਬੇ ਉਹ ਇਹ ਆ ਇਸਤਾਨਬੁਲ ਦਾ ਬਾਬੇ ਉਹ ਬੱਸ ਸਟੋਪ, ਜਿੱਥੋਂ ਟੈਕਸੀ ਮੈਟਰੋ ਸਾਰਾ ਕੁਛ ਬੁੱਕ ਹੁੰਦਾ ਹੈ। ਅਤੇ ਬਾਬੇ ਸਾਰੀਆਂ ਟੈਕਸੀ ਇੱਥੇ ਬੁੱਕ ਹੁੰਦੀਆਂ ਨੇਗੀਆਂ। ਅਤੇ ਅਸੀਂ ਜਾਣਾ ਕੈਪੇਡੋਸ਼ੀਆ, ਕੈਪੇਡੋਸ਼ੀਆ ਵਾਸਤੇ ਬਾਬੇ ਬੱਸ ਬੁੱਕ ਕਰਨਾ ਆ। ਅਤੇ ਉਹ ਹੈਗਾ ਇੱਥੋਂ 800 ਕਿਲੋਮੀਟਰ, ਕੈਪੇਡੋਸ਼ੀਆ 800 ਕਿਲੋਮੀਟਰ ਆ। ਅਤੇ ਉਹਦੇ ਲਈ ਟਿਕਟ ਬੁੱਕ ਕੈਪੇਡੋਕੀਆ। ਬਾਬੇ ਉਹ ਇਹ ਆ ਇਸਤਾਨਬੁਲ ਦਾ ਬੱਸ ਸਟੋਪ, ਠੀਕ ਹੈ। ਤੁਸੀਂ ਇੱਥੋਂ ਅੰਕਾਰਾ ਜਾਂ ਕੈਪੇਡੋਸ਼ੀਆ ਜਿੱਥੇ ਬੁਲਬਲੇ ਉੱਡਦੇ ਨੇ ਉੱਥੇ ਜਾਣਾ ਹੈ,
ਤਾਂ ਇੱਥੋਂ ਤੁਸੀਂ ਬੱਸ ਬੁੱਕ ਕਰ ਸਕਦੇ ਹੋ। ਬੱਸਾਂ ਦੇ ਦੋ ਟਾਈਮ ਨੇ, ਡਾਇਰੈਕਟ ਬੱਸਾਂ ਜਾਂਦੀਆਂ ਨੇ। ਇੱਥੋਂ ਹੈਗਾ ਕੈਪੇਡੋਸ਼ੀਆ ਹੈਗਾ ਆਪਣਾ 750 ਕਿਲੋਮੀਟਰ, ਲਗਭਗ 800 ਕਿਲੋਮੀਟਰ ਦੇ ਪੈ ਜਾਣਾ। ਅਤੇ ਬੱਸ ਇੱਥੋਂ ਡਾਇਰੈਕਟ ਜਾਂਦੀ ਹੈ 11 ਘੰਟਿਆਂ ਦੇ ਵਿੱਚ, ਸਲੀਪਰ ਬੱਸ ਹੈ। ਅਤੇ ਅਸੀਂ ਟਿਕਟ ਬੁੱਕ ਕਰੀ ਹੈ, ਠੀਕ ਹੈ, ਦੋ ਟਾਈਮ ਹੀ ਜਾਂਦੇ ਨੇ ਇੱਥੋਂ ਦੇ। ਅਤੇ ਟਿਕਟ ਹੈਗੀ ਹੈਗੀ ਇਹ ਬਣੀ ਹੈਗੀ 480 ਲੀਰਾ ਦੀ, 480 ਤੁਰਕਿਸ਼ ਲੀਰਾ ਦੀ। ਅਤੇ ਆਪਣੇ ਇੰਡੀਆ ਦੇ ਹਿਸਾਬ ਨਾਲ ਮੰਨ ਕੇ ਚੱਲ 2400 ਰੁਪਈਆ ਹੋ ਗਿਆ। ਆਪਣੇ ਇੰਡੀਆ ਦੇ 2400 ਰੁਪਈਏ ਦੇ ਹਿਸਾਬ ਨਾਲ ਤੁਸੀਂ ਬਾਬੇ ਹੋ ਇੱਥੋਂ 800 ਕਿਲੋਮੀਟਰ ਦਾ ਸਫ਼ਰ ਤੈਅ ਕਰ ਸਕਦੇ ਹੋ 11 ਘੰਟਿਆਂ ਦੇ ਵਿੱਚ, ਠੀਕ ਹੈ। ਅਤੇ ਇਹ ਲੋਕੇਸ਼ਨ ਦਾ ਨਾਂ ਕੀ ਸੀ ਬਾਬੇ ਜਿਹੜਾ ਬੱਸ ਸਟੈਂਡ ਹੈ? ਉਹ 'ਤੇ ਸੀਗਾ ਉਹ ਪੈਂਦਾ ਲਿਖਿਆ, ਉਹ ਤਾਂ ਨਹੀਂ ਹੈਗਾ, ਉਸ ਮਾਮੀ ਲਿਖਿਆ ਨਹੀਂ ਇੱਥੇ ਨਾ। ਅਤੇ ਬਾਬੇ ਉਹ ਬਹੁਤ ਦਿੱਕਤ ਆ ਰਹੀ ਹੈ ਲੋਕੇਸ਼ਨ, ਬਸ ਤੁਸੀਂ ਸਰਚ ਮਾਰ ਲਿਓ, ਠੀਕ ਹੈ, ਬੱਸ ਸਟੋਪ, ਠੀਕ ਹੈ। ਹਾਂ, ਆਪਣਾ ਤਖ਼ਤ ਮੁਸ਼ਕੇਰ ਦੇ 20 ਕਿਲੋਮੀਟਰ ਦੂਰ ਹੈ, 20 ਕਿਲੋਮੀਟਰ 'ਚ ਨਾ। ਹਾਂ ਹਾਂ, ਇਹਨੂੰ ਬਾਬੇ ਨੂੰ ਪੁੱਛ ਲੈਣਾ ਇਹਦਾ ਲੋਕੇਸ਼ਨ ਦਾ ਨਾਂ ਕੀ ਸੀ, ਇਹਨੂੰ ਪੁੱਛਾਂ। ਹੈਲੋ, ਦਿਸ ਬੱਸ ਸਟੋਪ ਨੇਮ, ਦਿਸ ਨੇਮ, ਲੋਕੇਸ਼ਨ ਨੇਮ। ਦੇਖੋ ਬਾਬੇ, ਉਹ ਇੱਦਾਂ ਗਾ, ਇੱਥੇ ਤੁਹਾਨੂੰ ਕੋਈ ਵੀ ਨਹੀਂ ਦੱਸ ਸਕਦਾ ਵੀ ਕਿੱਧਰ ਹੈ, ਕੁਛ ਨਹੀਂ ਕਿਸੇ ਨੂੰ ਪਤਾ ਹੈਗਾ ਨਾ। ਹੈਂ, ਉਤੋਂ ਗਿਰੀ, ਉਤੋਂ ਗਿਰੀ ਸਪੈਲਿੰਗ ਦੱਸ ਦੇ। OTOGARI, ਉਤੋਂ ਗਿਰੀ ਬਾਬੇ, ਇਹ ਲੋਕੇਸ਼ਨ ਦਾ ਨਾਮ ਹੈ। ਇੱਥੇ ਤੁਸੀਂ ਕਿੰਨਾ ਮਰਜ਼ੀ ਕੁਛ ਪੁੱਛੀ ਜਾਓ, ਤੁਹਾਨੂੰ ਕੋਈ ਕੁਛ ਨਹੀਂ ਦੱਸਦਾ, ਤੁਹਾਨੂੰ ਮੈਪ ਦੇ ਸਹਾਰੇ ਚੱਲਣਾ ਪੈਣਾ। ਦੁਬਾਰੇ ਫਿਰ ਦੱਸ ਦਿੰਦਾ, 11 ਘੰਟਿਆਂ ਦੀ ਬੱਸ ਦਾ ਉੱਧਰ ਸਫ਼ਰ ਹੈ। ਅਤੇ ਜਹਾਜ਼ ਦੀ ਟਿਕਟ ਇੱਥੋਂ 20,000 ਦੀ ਪੈਂਦੀ ਸੀ, ਅਤੇ ਬੱਸ ਦੀ ਟਿਕਟ ਸਾਰੀ 2400 ਰੁਪਈਏ ਦੀ ਹੈ। ਅਤੇ ਜਹਾਜ਼ ਲਓ 3 ਘੰਟਿਆਂ 'ਚ, 11 ਘੰਟਿਆਂ 'ਚ ਲੈ ਦੂ ਸਲੀਪਰ ਬੱਸ, ਆਰਾਮ ਨਾਲ ਸੌਂ ਕੇ ਰਾਤੇ ਰਾਤ ਤੜਕੇ ਆਪਾਂ ਵਗ ਜਾਂਗੇ ਉੱਥੇ, ਅਤੇ 2400 ਰੁਪਈਏ 'ਚ ਆਪਣੀ ਇੰਡੀ ਦੀ, ਠੀਕ ਆ ਬਾਬੇ। ਬਾਕੀ ਗੱਲ ਵਾ ਫਿਰ ਦੱਸ ਬਾਬੇ। ਉਹ ਇਹ ਆ ਬਾਬੇ, ਉਹ ਬੱਸ ਸਟੋਪ, ਟੈਕਸੀ, ਮੈਟਰੋ, ਜੋ ਵੀ ਕੁਛ ਤੁਸੀਂ ਬੁੱਕ ਕਰਨਾ, ਬਹੁਤ ਵੱਡਾ ਬਣਿਆ ਹੋਇਆ। ਉਹ ਸਾਹਮਣੇ ਮੈਟਰੋ ਸਟੇਸ਼ਨ ਹੈ, ਮੈਟਰੋ 'ਤੇ ਤੁਸੀਂ ਬਿਲਕੁਲ ਸਸਤੀ ਆ ਸਕਦੇ ਹੋ। ਬਸ ਜੇ ਤੁਹਾਨੂੰ ਮੈਪ 'ਤੇ ਦੇਖੋ, ਮੈਪ 'ਤੇ ਦੇਖਦੇ ਦੇਖਦੇ ਤੁਸੀਂ ਬਾਬੇ ਮੈਟਰੋ ਸਟੇਸ਼ਨ ਫਿੱਲ ਕਰਦੇ ਕਰਦੇ ਆ ਸਕਦੇ ਹੋ, ਅਤੇ ਇੱਥੋਂ ਤੁਸੀਂ ਟੈਕਸੀ ਕਰਾ ਕੇ ਲੈ ਕੇ ਜਾ ਸਕਦੇ ਹੋ। ਸਲਾਮ ਆਫਸਰ, ਯੂ ਫਰੋਮ ਬ੍ਰੋ? ਤੁਰਾ ਹਿੰਦੀ, ਹਿੰਦੀ ਲੈਂਗੁਏਜ, ਹਿੰਦੀ ਹਿੰਦੀ ਹਿੰਦੁਸਤਾਨ। ਇਹ ਬਾਬੇ ਸਾਡਾ ਯਾਰ ਆ, ਯੂਅਰ ਫਰੋਮ ਕੰਟਰੀ, ਯੂਅਰ ਕੰਟਰੀ ਨਾ ਸੁਜਾਨੇ, ਠੀਕ ਹੈ ਨਾ, ਲੋਕਲੀ ਹੈ, ਯੈਸ, ਤੁਰਕਿਸ਼। ਓਕੇ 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 ਓਕੇ, ਇਹ ਬਾਬੇ ਲੋਕਲ ਸਾਡਾ ਯਾਰ। ਅਤੇ ਬਾਬੇ ਬਾਬੇ ਉਹ ਹੁਣ ਮੈਂ ਤੁਹਾਨੂੰ ਤੁਰਕੀ ਦੇ ਵੀਕ ਪੁਆਇੰਟ ਦੱਸਦਾ, ਇਸਤਾਨਬੁਲ ਦੇ ਸਭ ਤੋਂ ਪਹਿਲੇ ਨੰਬਰ 'ਤੇ ਬਾਬੇ ਉੱਥੇ ਚੋਰ ਵਾਲੇ ਨੇ, ਤੁਹਾਡਾ ਫੋਨ ਪਰਸ ਖੋਹ ਕੇ ਲੈ ਜਾਂਦੇ ਨੇ। ਨੰਬਰ ਦੂਸਰੇ 'ਤੇ ਬਾਬੇ ਉਹ, ਇੱਥੋਂ ਦੀ ਪੁਲਿਸ ਵੀ ਬਾਬੇ ਚੋਰਾਂ ਨਾਲ ਹੀ ਰਲੀ ਹੈ। ਉਹ ਕੀ ਕਰੂਗੀ, ਉਹ ਕਹੂਗੀ ਨੋ ਇੰਗਲਿਸ਼, ਉਹ ਕਹਿੰਦੇ ਸਾਨੂੰ ਇੰਗਲਿਸ਼ ਨਹੀਂ ਆਉਂਦੀ ਹੈਗੀ, ਅਤੇ ਅਸੀਂ ਤੁਹਾਡੀ ਕੋਈ ਸੁਣਵਾਈ ਨਹੀਂ ਕਰ ਸਕਦੇ, ਟਰਾਂਸਲੇਟਰ ਲੈ ਕੇ ਉਹ ਜੇ ਬੋ ਗੱਲ ਕਲੀਅਰ। ਨੰਬਰ ਦੂਸਰੇ 'ਤੇ ਇੱਥੇ ਇੰਗਲਿਸ਼ ਕਿਸੇ ਨੂੰ ਨਹੀਂ ਆਉਂਦੀ ਹੈਗੀ, ਯੈਸ, ਨੋ, ਵਾਏ, ਵੱਟ, ਨੈਕਸਟ, ਇਹ ਵਰਡ ਦਾ ਵੀ ਨਹੀਂ ਪਤਾ ਹੈਗਾ। ਜੇ ਕਿਸੇ ਨੂੰ ਪਤਾ ਵੀ, ਉਹ ਤਾਂ ਤੁਹਾਨੂੰ ਕੁਛ ਦੱਸੂਗਾ ਵੀ ਨਹੀਂ। ਨੰਬਰ ਤੀਸਰੇ 'ਤੇ ਬਾਬੇ ਉਹ, ਤੁਸੀਂ ਕਿਸੇ ਵੀ ਕਲੱਬ, ਬੀਅਰ ਬਾਰ, ਮਸਾਜ ਸੈਂਟਰ ਨਹੀਂ ਜਾਣਾ, ਉੱਥੇ ਤੁਹਾਡੇ ਪਰਸ, ਫੋਨ ਖੋਏ ਲਏ ਜਾਣੇ ਆ, ਠੀਕ ਹੈ, ਅਤੇ ਕੋਈ ਸੁਣਵਾਈ ਨਹੀਂ ਹੈਗੀ। ਨੰਬਰ ਚੌਥੇ 'ਤੇ ਵਿਹਾਰ ਲੋਕਾਂ ਦਾ ਬਿਲਕੁਲ ਨਹੀਂ ਵਧੀਆ, ਹੋਟਲ 'ਚ ਜਾਓਗੇ, ਸਾਡੀ ਬਾਬੇ ਹੋਟਲ ਦੀ ਜਿਹੜੀ ਐਂਟਰੀ ਸੀਗੀ ਉਹ ਆਪਣੀ ਚੈੱਕ ਇਨ ਸੀਗਾ, ਉਹ 2 ਵਜੇ ਦਾ ਸੀ, 1:30 ਵਜੇ ਵਗ ਗਏ, ਸਾਨੂੰ 1/2 ਘੰਟਾ ਪਹਿਲਾਂ ਵੀ ਚੈੱਕ ਇਨ ਕਰਨ ਨਹੀਂ ਦਿੱਤਾ, ਜਮਾਂ ਪੂਰੇ 2 ਵਜੇ, ਮਤਲਬ ਕਿ ਹੋਰ ਹੀ ਤਰ੍ਹਾਂ ਦਾ ਵਿਵਹਾਰ ਕਰਦੇ ਨੇ ਉੱਥੋਂ ਦੇ ਲੋਕ, ਅਤੇ BIS ਵਾਲੇ ਐਂ ਦਿੰਦੇ ਨੇ ਜਿਵੇਂ ਭੈਣ 'ਚੋਂ ਅਮਰੀਕਾ ਹੁੰਦਾ ਗਾ, ਕਿਉਂਕਿ ਬਾਬੇ ਇਹ ਸਟੈਂਪ ਲਾਉਂਦੇ ਨਾ, ਰਿਫਿਊਜ਼ ਦੀ ਸਟੈਂਪ ਲਾਉਂਦੇ ਨੇ। ਜੇ ਤੁਹਾਨੂੰ ਆਪਸ਼ਨ ਹੋਵੇ, ਮੈਨੂੰ ਹੁਣ ਜੇ ਆਪਸ਼ਨ ਹੋਵੇ, ਕਿਉਂਕਿ ਮੈਂ ਇੱਥੇ ਵੀ ਆ ਕੇ ਵਗ ਗਿਆ, ਜੇ ਮੈਨੂੰ ਕੋਈ ਆਪਸ਼ਨ ਦੁਬਾਰੇ ਕਰੇ ਵੀ ਮੈਂ ਦੁਬਾਰੇ ਤੁਰਕੀ, ਥਾਈਲੈਂਡ, ਸਿੰਗਾਪੁਰ, ਦੁਬਈ ਜਾਣਾ ਚਾਹੇਗਾ, ਤਾਂ ਮੈਂ ਸਿੰਗਾਪੁਰ, ਦੁਬਈ, ਥਾਈਲੈਂਡ ਜਾਣਾ ਚਾਹੂੰਗਾ, ਤੁਰਕੀ 'ਚ ਵਾਪਸ ਆਉਣਾ ਨਹੀਂ ਚਾਹੂੰਗਾ। ਐਡੀ ਗੱਲਬਾਤ ਨਹੀਂ ਹੈਗੀ, ਬਸ ਲੋਕੇਸ਼ਨਾਂ 1-2 ਹੈਗੀਆਂ ਨੇ ਬੜੀਆਂ ਮੋਟੀਆਂ ਬਸ, ਬਾਕੀ ਖਤਰਾ ਵਾਲਾ ਯਾਰ, ਜੋ ਤੁਹਾਡਾ ਫੋਨ ਪਰਸ ਖੋ ਕੇ ਲੈ ਗਿਆ ਕੋਈ ਬੰਦਾ, ਜਾਂ ਪੁਲਿਸ ਵੀ ਨਹੀਂ ਸੁਣਦੀ, ਮੰਨ ਕੇ ਚੱਲ ਯਾਰ, ਇਹ ਬੜੇ ਘੁੰਮਣ ਵਾਲੇ ਆਉਂਦੇ ਨੇ ਬੰਦੇ, ਉਹਨਾਂ ਨੂੰ ਕੋਈ ਸੁਣਵਾਈ ਹੈ ਨਹੀਂ ਐਡੀ ਖਾਸ ਗੱਲਬਾਤ। ਅਤੇ ਬਾਕੀ ਖਾਣ ਪੀਣ ਵਾਲੀਆਂ ਚੀਜ਼ਾਂ ਠੀਕ ਠਾਕ ਨੇ, ਮਾੜਾ ਮੋਟਾ ਵਧੀਆ ਹੈਗਾ। ਬਾਬੇ ਉਹ ਅੱਜ ਚੱਲਿਆ ਕੈਪੇਡੋਸ਼ੀਆ, ਰਾਤ ਦੇ 10 ਵਜੇ ਬੱਸ ਚੱਲਣੀ ਆ ਬਾਬੇ, ਉਹ ਬਹੁਤ ਵੱਡਾ ਬੱਸ ਸਟੈਂਡ ਹੈ, ਅਤੇ ਇੱਥੇ ਬੱਸ ਬੁੱਕ ਕਰੀ ਹੈ। ਇਕੱਲਾ ਰਹਿ ਗਿਆ ਤੁਹਾਡਾ ਯਾਰ ਬਾਬੇ, ਉਹ ਇੱਥੇ ਆਪਣੀ ਬੱਸ ਆਉਣੀ ਆ ਸੈਂਟਰ ਵਾਲੇ 'ਚ, ਆਈ ਨਹੀਂ, 9 ਵਜੇ ਨੇ, 10 ਵਜੇ ਆਉਣੀ ਆ, ਇੱਦਾਂ ਦੀਆਂ ਬੱਸਾਂ ਜਾਣਗੀਆਂ।
ਬਾਬੇ ਉਹ ਇੱਕ ਮੈਂ ਤੁਹਾਨੂੰ ਹੋਰ ਕੰਮ ਦੀ ਗੱਲ ਦੱਸਦਾ ਜੇ ਤੁਸੀਂ ਆਨਲਾਈਨ ਚੈੱਕ ਕਰੋਗੇ ਤਾਂ ਤੁਹਾਨੂੰ ਇਦਾਂ ਲੱਗੂਗਾ ਕਿ ਆਹ ਬੱਸ ਫੁੱਲ ਹੈ ਕਿਉਂਕਿ ਇੱਕ ਸਾਈਡ ਖੋਲ ਲਓਗੇ ਤੁਸੀਂ ਇੱਥੇ ਬਾਬੇ ਹਜ਼ਾਰਾਂ ਬੱਸਾਂ ਨੇ ਤੁਸੀਂ ਕਿਹੜੇ ਮਰਜ਼ੀ ਟਾਈਮ ਆ ਜਾਓ ਤੁਹਾਨੂੂੰ ਖਾਲੀ ਸੀਟਾਂ ਮਿਲਣਗੀਆਂ ਉਹ ਦੇ ਲਓ ਧੁਰ ਤੱਕ ਬੱਸਾਂ ਨੇ ਜ਼ਰੂਰੀ ਨਹੀਂ ਇਹ ਫੁੱਲੀ ਜਾਂਦੀਆਂ ਨੇ ਵਿੱਚ ਵਿੱਚ ਹੁਣ ਜਿਹੜੀ ਆਹ ਬੱਸ ਨੂੰ ਮੇਤੇ ਜਾਣਾ ਘੱਟੋ ਘੱਟ 10 ਵਜੇ ਚੱਲਣੀ ਹੈ ਮੈਨੂੰ ਲੱਗਦਾ 10 ਵਾਰੀਆਂ ਬੱਸਾਂ ਹੋਣਗੀਆਂ ਬਾਕੀ ਬਾਬੇ 20 ਸੀਟਾਂ ਖਾਲੀ ਹੋਣਗੀਆਂ ਤੁਸੀਂ ਰਾਤ ਨੂੰ ਜੇ ਕਿਸੇ ਵੀ ਟਾਈਮ ਇਹ ਪਹਿਲਾਂ ਬੁੱਕ ਕਰਾਉਣ ਦੀ ਲੋੜ ਨਹੀਂ ਬਸ ਇੱਕ ਦਿਨ ਪਹਿਲਾਂ ਜੇ ਤੁਸੀਂ ਕਰਾਉਣੀ ਇੱਥੇ ਆ ਕੇ ਕਰਾ ਜਾਓ ਕਿਉਂਕਿ ਏਅਰਪੋਰਟ ਚੈੱਕ ਜਿਹੜਾ ਇੱਥੇ ਬੱਸ ਸਟਾਪ ਉਹ ਚੈੱਕ ਕਰ ਜਾਓ ਵੀ ਕਿਵੇਂ ਕਿੱਥੇ ਬੱਸ ਆ ਰਾਤ ਨੂੰ ਮੌਕੇ 'ਤੇ ਕਈ ਵਾਰ ਬੱਸ ਨਾ ਲੰਘ ਜੇ ਅਤੇ ਬਾਕੀ ਬੱਸ ਤੁਸੀਂ ਜਦੋਂ ਮਰਜ਼ੀ ਜਿਹੜਾ ਮਰਜ਼ੀ ਟਾਈਮ ਲੈ ਲਓ ਖੋ ਦੇਖ ਲਓ ਧੁਰ ਤੱਕ ਬੱਸਾਂ ਨੇਗੀਆਂ ਜਿਹੜੀ ਤਾਂ ਮਰਜ਼ੀ ਚੜ੍ਹ ਜਾਓ ਇਹ ਬੱਸ ਆ ਬਾਬਿਓ ਖਾਲੀ ਖਾਲੀ ਰਾਤ ਨੂੰ ਚੱਲਣੀ ਆ ਬਾਬੇ 10 ਵਜੇ ਤੜਕੇ 3 ਵਜੇ ਇਹਨੂੰ ਕੈਪੇਡੋਸ਼ੀਆ ਮਾਰੂ ਬਾਬੇ ਉਹ 3 ਵਜੇ ਨੂੰ ਸੌਂਦੇ ਹਾਂ ਕਿਸੇ ਵਧੀਆ ਬੱਸ ਸੀਟ 'ਤੇ ਦੇਖ ਕੇ ਨਜ਼ਾਰੇ ਨਾਲ ਆਈ ਲਾਸਟ ਸੀਟ ਸਹੀ ਰਹੂਗੀ ਇੱਥੇ ਹੀ ਸੌਣ ਦਾ ਫਾਇਦਾ ਰਹੂ ਬਾਬੇ ਉਹ ਸਾਰਾ ਤੁਰਕੀ ਇੱਦਾਂ ਦਾ ਇਹ ਤੁਸੀਂ ਦੇਖ ਰਹੇ ਹੋ ਇਹ ਕਣਕ ਹੈ ਕਣਕ ਵੱਢ ਲਈ ਹੈ ਤੂੜੀ ਵੀ ਕਰ ਲਈ ਹੈ ਰਸਤੇ ਵਿੱਚ ਆਲੂ ਪੱਟੇ ਜਾ ਰਹੇ ਨੇ ਅਤੇ ਟੂਲ ਪਲਾਜ਼ਾ ਆ ਗਿਆ ਔਰ ਟੂਲ ਪਲਾਜ਼ਾ ਵਿੱਚ ਵਿੱਚ ਆਰਮੀ ਦੇ ਸੈਂਟਰ ਵੀ ਆਉਂਦੇ ਨੇ ਛੋਟੇ ਛੋਟੇ ਪਿੰਡ ਜੇ ਵੀ ਆਉਂਦੇ ਨੇ ਕਿਲੋਮੀਟਰ ਸੀਗਾ ਇਸਤਾਨਬੁਲ ਤੋਂ ਕੈਪੇਡੋਸ਼ੀਆ ਅਤੇ ਰਾਤ ਦੇ 10 ਵਜੇ ਦਾ ਚੱਲਿਆ ਹੋਇਆ ਮੈਂ ਅਤੇ ਹੁਣ 7:30 ਹੋ ਗਏ ਘੱਟੋ ਘੱਟ 11 ਘੰਟੇ ਲੱਗਦੇ ਨੇ 10 ਤੋਂ 11 ਘੰਟੇ ਦੇ ਵਿੱਚ ਬੰਦਾ ਪਹੁੰਚ ਜਾਂਦਾ ਅਤੇ ਵਿੱਚ ਵਿੱਚ ਕੱਦੂ ਵੀ ਬਹੁਤ ਲੱਗੇ ਪਏ ਨੇ ਕੱਦੂ ਦੀਆਂ ਬੱਲਾਂ ਜਿਹੀਆਂ ਲੱਗੀਆਂ ਪਈਆਂ ਨੇ ਸਾਰਾ ਤੁਰਕੀ ਸੇਮ ਹੀ ਹੈ 900 ਕਿਲੋਮੀਟਰ ਆਪਣਾ 800 ਕਿਲੋਮੀਟਰ ਮੈਂ ਲੰਘਿਆ 100 ਕਿਲੋਮੀਟਰ ਰਹਿ ਗਿਆ ਸਾਰਾ ਇਹੋ ਜਿਹੀ ਸੀ ਇਹੋ ਜਿਹੇ ਟਿੱਬੇ ਡੁੱਬੇ